स्टूडेंट्स, आज असी ICSE बोर्ड द्वारा निर्धारित पुस्तक मंच महक विच दर्ज एकांगी सुहाग बारे पढ़ांगे, जो कि ईश्वर चंदन नंदा जी की लिखी हुई है। हुण मैं तुहानू सुहाग एकांगी दे सार बारे दसांगी, पर इस तो पहला असी कुछ पात्रां बारे जानकारी प्राप्त करांगे। हुशियार चंद ते कौरा दोवें पति पत्नी हन। मेलो ते लाजो दो इन्हां दीआं धीआं हन। मेलो 17-18 वरियां दी है ते लाजो 6-7 वरियां दी है। बसंतो मेलो दी सहेली है। इस तों इलावा इस विच कुछ सहायक पात्र भी हन, एक बुढ़ी औरत, एक नैन, एक निक्का जिहा मुंडा अते एक पांडा। हुण बेटा तुसीं सुहाग एकांगी दा सार बड़े ही ध्यान नाल सुनना है। ईश्वर चंदन नंदा ने इस एकांगी विच यह दसन की कोशिश की है कि मर्द प्रधान समाज विच औरत दी तरसयोग हालत सी। उस समय औरत दी कोई कदर नहीं सी कीती जांदी ते मर्द औरतां नूं पैर दी जुत्ती दे समान समझदा सी। उसकी हर ख्वाहिश नूं अणगौलियां कर दिता जांदा सी। इत्थों तक कि विआह समय भी उसकी मर्जी नहीं पुछी जांदी सी। उस समय जेकर गरीब आदमी दे कोल अपनी धी दे विआह लई पैसे नहीं हुंदे सन ते अमीर लोकां दी पैसे दी छणकार उहनां नूं अणजोड़ विआह करन लई मजबूर कर दिंदी सी। इस तरह उहनां दे दो आर्थिक मसले हल हो जांदे सन। एक तां उहनां दी धी विआही जांदी सी ते दूसरा उह अपने घर दा कोई काम सवार लैंदे सन। हुण बेटा हुशियारचंद अते कौरा दोवें मुख पात्र हन ते दोवें पति पत्नी हन। इन्हां दीआं दो धीआं मेलो ते लाजो हन, जिन्हां बारे मैं तुहानूं पहलां वी जानकारी दे चुकी हाँ। एकांगी दे आरंभ विच बेटा कौरा चरखा कत रही हुंदी है, मेलो फुलकारी कढ रही है ते लाजो गुड्डियां पटोलियां नाल खेड रही है। अचानक उन्हां दे घर एक बुढ़ी औरत आउंदी है ते कौरा दी वड्डी धी मेलो दे विआह बारे गलबात करती है, क्योंकि मेलो नूं 18 साल हो गए सन, 18 सालां दी हो गई सी। ते कौरा कहिंदी है कि उह हुशियारचंद नूं कहिंदी रहिंदी है कि उस दे विआह लई मुंडा लब्भे, पर उह अजे तक केस मारी बैठा होया है। तां बुढ़ी औरत उस नूं कहिंदी है कि उह उठदे बैठदे मेलो दे विआह बारे गल करदी रिहा करे। इह कहि के बुढ़ी औरत उहनां दे घरों चली जाती है। जब हुशियारचंद घर आता है तो कौरा नूं दसदा है कि वह राजे नूं मिल के आया है, जिहड़ा मेलो दा रिश्ता जंडपुरे करवा रहा है। हुण बेटा राजा किहनूं कहिंदे ने? नाई नूं कहा जांदा है, जो कि पुराने समय विच लोकां दे रिश्ते तय करवाउंदे हुंदे सन। हुशियारचंद जंडपुरे वाले साक दीआं बहुत सिफतां करदा है। उस समय कौरा इस रिश्ते बारे होर भी जानना चाहुंदी है, पर हुशियारचंद कौरा नूं इशारे नाल चुप करवाउंदा है ते अपनी धी मेलो नूं पंडताणी नूं बुलाउण लई भेज दिंदा है। कौरा नूं हुशियारचंद दे मूहों पता लगदा है कि मुंडा दुहाजू है, दुहाजू तों बाद दूसरा विआह करवाउंदा है। उस दे दो मुंडे ते एक कुड़ी है। कौरा इह गल्लां सुण के निराश हुंदी है ते सोचदी है कि लोक सानूं की कहणगे। हुशियारचंद दे किसी बंदे नूं बावे नूं पिंड दे किसी बंदे बावे नूं मिलन चला जांदा है। इन्नी देर विच बाहरों पिंड दी नैन उहनां दे घर आउंदी है। हुण नैन बेटा जिहड़ी लोकां दे घरां विच विआहां समें कम करदी हन ते लोकां दे रिश्ते आदि वी करवाउंदियां हन, उह अपनी धी दे घर मुंडा होण दी खुशी भाव के उस नैन दे घर दोता होया हुंदा है, जिस दी उह भाजी वंडण लई आउंदी है। उस नाल कौरा अपनी धी मेलो दे रिश्ते बारे गल करदी है कि जंडपुरे एक रिश्ते दी दस पई है। तां नैन दसदी है कि उसके पेके भी तां जंडपुरे दे कोल ही हन। तां उह उस रिश्ते दी असली सच्चाई दसदी है कि उसके दो मुंडे ते एक कुड़ी है। कुड़ी दा विआह उसने पिछले ही वरे कीता है ते उस तां अपने वड्डे मुंडे नाल झगड़ा हो गया सी, जिस करके उह जिदे चढ़ के विआह करवाउणा चाहुंदा है। कौरा यह सोच के सुख का सह लेंदी है कि उन्हें उसनू अजे तक शगन नहीं भेजिया, पर जदों हुशियारचंद आता है कौरा इस रिश्ते लई साफ इनकार कर देती है ते कहती है कि उसने अपनी मोरनी वर्गी धी बुढ़े दे लड़ नहीं लाउणी। यह सुन के
ਹੁਸ਼ਿਆਰਚੰਦ ਗੁੱਸੇ ਵਿੱਚ ਆ ਜਾਂਦਾ ਹੈ ਤੇ ਕਹਿੰਦਾ ਹੈ ਉਸਨੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਕਰ ਲਈਆਂ ਹਨ ਤੇ ਅੱਜ ਰਾਤ ਹੀ ਲਾਵਾਂ ਹੋ ਜਾਣੀਆਂ ਹਨ। ਇਹ ਸੁਣ ਕੇ ਕੋਰਾਂ ਉਸ ਨੂੰ ਡਰਾਵੇ ਦਿੰਦੀ ਹੈ ਕਿ ਉਹ ਮਰ ਜਾਵੇਗੀ, ਆਪਣੇ ਪੇਕੇ ਚਲੀ ਜਾਵੇਗੀ, ਪਰ ਇਹ ਵਿਆਹ ਨਹੀਂ ਹੋਣ ਦੇਵੇਗੀ। ਫਿਰ ਹੁਸ਼ਿਆਰਚੰਦ ਘਰ ਦੀ ਗਰੀਬੀ ਤੇ ਕਰਜ਼ੇ ਬਾਰੇ ਗੱਲਾਂ ਕਰਦਾ ਹੈ। ਉਸਨੂੰ ਕਹਿੰਦਾ ਹੈ ਕਿ ਉਸਨੇ ਅਜਿਹਾ ਹੀਲਾ ਸੋਚਿਆ ਹੈ ਜਿਸ ਨਾਲ ਸੱਪ ਵੀ ਮਰ ਜਾਵੇ ਤੇ ਸੋਟਾ ਵੀ ਨਾ ਟੁੱਟੇ, ਭਾਵ ਕਿ ਉਹਨਾਂ ਦਾ ਕੰਮ ਵੀ ਹੋ ਜਾਵੇ ਤੇ ਨੁਕਸਾਨ ਵੀ ਨਾ ਹੋਵੇ। ਫਿਰ ਉਹ ਕੋਰਾਂ ਨੂੰ ਕੋਠੜੀ ਦੇ ਅੰਦਰੋਂ ਰੁਪਇਆਂ ਵਾਲੀ ਥੈਲੀ ਲਿਆ ਕੇ ਵਿਖਾਉਂਦਾ ਹੈ ਜੋ ਉਸਨੂੰ ਮੇਲੋ ਦੇ ਰਿਸ਼ਤੇ ਬਦਲੇ ਜੰਡਪੁਰਿਓਂ ਮਿਲੀ ਸੀ। ਕੋਰਾਂ ਪੈਸੇ ਦੀ ਚਮਕ ਵੇਖ ਕੇ ਹੁਸ਼ਿਆਰਚੰਦ ਦੀ ਵਿਰੋਧਤਾ ਕਰਨੀ ਛੱਡ ਦਿੰਦੀ ਹੈ ਤੇ ਵਿਆਹ ਲਈ ਤਿਆਰ ਹੋ ਜਾਂਦੀ ਹੈ। ਇਸ ਪਿੱਛੋਂ ਹੁਸ਼ਿਆਰਚੰਦ ਜੰਜ ਦਾ ਪਤਾ ਕਰਨ ਨੂੰ ਚਲਾ ਜਾਂਦਾ ਹੈ। ਕੋਰਾਂ ਤੇ ਲਾਜੋ ਵੀ ਘਰੋਂ ਚਲੀਆਂ ਜਾਂਦੀਆਂ ਹਨ। ਮੇਲੋ ਨੇ ਆਪਣੇ ਮਾਂ ਪਿਓ ਦੀਆਂ ਗੱਲਾਂ ਦਰਵਾਜ਼ੇ ਪਿੱਛੇ ਖੜ੍ਹੇ ਹੋ ਕੇ ਸੁਣ ਲਈਆਂ ਸਨ, ਪਰ ਉਸਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਉਹਨਾਂ ਦੇ ਘਰ ਕਿਸ ਦੀ ਸ਼ਾਦੀ ਹੈ। ਉਸਨੂੰ ਇਹ ਸਾਰੀ ਗੱਲ ਆਪਣੀ ਸਹੇਲੀ ਬਸੰਤੋ ਤੋਂ ਪਤਾ ਲੱਗਦੀ ਹੈ ਤੇ ਬਸੰਤੋ ਨੂੰ ਇਹ ਸਾਰੀ ਗੱਲ ਨੈਣ ਨੇ ਦੱਸੀ ਸੀ। ਇਹ ਸੁਣ ਕੇ ਮੇਲੋ ਦੁਖੀ ਹੋ ਜਾਂਦੀ ਹੈ ਤੇ ਆਤਮਘਾਤ ਭਾਵ ਕੇ ਮਰਨ ਬਾਰੇ ਸੋਚਦੀ ਹੈ, ਪਰ ਉਸਦੀ ਸਹੇਲੀ ਬਸੰਤੋ ਉਸਨੂੰ ਮਾਸੀ ਦੇ ਪਿੰਡ ਭੱਜ ਜਾਣ ਦੀ ਸਲਾਹ ਦਿੰਦੀ ਹੈ। ਇਸ ਉਪਰੰਤ ਹੁਸ਼ਿਆਰਚੰਦ ਕੋਰਾਂ ਨੂੰ ਕਹਿੰਦਾ ਹੈ ਕਿ ਜੰਝ ਆ ਗਈ ਹੈ ਤੇ ਮੇਲੋ ਨੂੰ ਤਿਆਰ ਕਰੇ। ਕੋਰਾਂ ਸੰਦੂਕ ਵਿੱਚੋਂ ਲਾਲ ਸਾਲੂ ਕੱਢ ਕੇ ਉੱਪਰ ਲੈ ਲੈਂਦੀ ਹੈ ਤੇ ਮੇਲੋ ਨੂੰ ਲੱਭਦੀ ਹੈ, ਪਰ ਉਹ ਉਸਨੂੰ ਭੱਜ ਗਈ ਸਮਝ ਕੇ ਬੁਰਾ ਭਲਾ ਕਹਿੰਦੀ ਹੈ। ਹੁਸ਼ਿਆਰਚੰਦ ਵੇਲਾ ਟਪਾਉਣ ਲਈ ਗੁੱਡੀਆਂ ਪਟੋਲੇ ਖੇਡਦੀ ਲਾਜੋ ਉੱਪਰ ਲਾਵਾਂ ਵਾਲੀ ਚੁੰਨੀ ਪਾ ਕੇ ਲਾਵਾਂ 'ਤੇ ਬਿਠਾ ਦਿੰਦਾ ਹੈ। ਇਸ ਤਰ੍ਹਾਂ ਲਾਜੋ ਜੋ ਕਿ ਮੇਲੋ ਦੀ ਛੋਟੀ ਭੈਣ ਹੁੰਦੀ ਹੈ ਬਾਲ ਵਿਆਹ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਕੋਰਾਂ ਉਸ ਦਾ ਵਿਰੋਧ ਕਰਦੀ ਹੈ, ਪਰ ਸਭ ਕੁਝ ਵਿਅਰਥ ਜਾਂਦਾ ਹੈ। ਹੁਣ ਬੇਟਾ ਅਸੀਂ ਪੁਸਤਕ ਮੰਚ ਮਹਿਕ ਤੇ ਪੰਨਾ ਨੰਬਰ 5 ਦੀ ਰੀਡਿੰਗ ਕਰਾਂਗੇ। ਇਕਾਂਗੀ ਸੁਹਾਗ ਈਸ਼ਵਰ ਚੰਦਰ ਨੰਦਾ ਇਕਾਂਗੀਕਾਰ। ਹੁਣ ਬੇਟਾ ਇਸ ਦੇ ਪਾਤਰਾਂ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਹੈ ਤੇ ਇਸ ਪੇਜ ਦੀ ਰੀਡਿੰਗ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਕੁਝ ਔਖੇ ਸ਼ਬਦਾਂ ਦੇ ਅਰਥ ਆਪਣੀਆਂ ਆਪਣੀਆਂ ਪੁਸਤਕਾਂ 'ਤੇ ਲਿਖਾਂਗੇ। ਨੰਬਰ 1 ਤਰਕਾਲਾਂ। ਤਰਕਾਲਾਂ ਬੇਟਾ ਸ਼ਾਮ ਦਾ ਵੇਲਾ। ਦਲਾਨ ਹਾਲ ਕਮਰਾ ਜਾਂ ਵੱਡਾ ਕਮਰਾ ਵੀ ਕਹਿ ਸਕਦੇ ਹਾਂ। ਪੀੜਿਆ ਬੰਦ। ਚੌਂਕਾ ਰਸੋਈ। ਖੂੰਜੇ ਨੁਕਰੇ ਟੰਗਣੇ ਜਿਸ 'ਤੇ ਕੱਪੜੇ ਟੱਕੇ ਜਾਂਦੇ ਹਨ, ਜਾਂ ਕਿੱਲੀ ਵੀ ਕਿਹਾ ਜਾ ਸਕਦਾ ਹੈ। ਕੁੜਮਾਈ ਮੰਗਣੀ। ਦੋਸ਼ ਕਸੂਰ। ਨੌ ਸਥਾਨ ਪੰਜਾਬ ਦਾ ਇੱਕ ਪਿੰਡ। ਠੀਕ ਹੈ ਬੇਟਾ, ਹੁਣ ਜਿਹੜਾ ਇਕਾਂਗੀ ਹੈ ਇਹਦੇ ਵਿੱਚ ਦੱਸਿਆ ਗਿਆ ਕਿ ਪੰਜਾਬ ਦਾ ਇੱਕ ਪਿੰਡ ਹੈ। ਵੇਲਾ ਢਲਿਆ ਦਿਨ, ਤਰਕਾਲਾਂ ਹੋਣ ਵਾਲੀਆਂ, ਕਿ ਦਿਨ ਢਲ ਚੁੱਕਾ ਹੈ ਅਤੇ ਸ਼ਾਮ ਦਾ ਵੇਲਾ ਹੈ। ਚਾਕੀ ਪਰਦਾ ਉੱਠਣ ਉੱਤੇ ਇੱਕ ਵੱਡਾ ਸਾਰਾ ਦਲਾਨ ਦਿਸਦਾ ਹੈ। ਇਹਦੇ ਪਿੱਛੇ ਇੱਕ ਨਿੱਕੀ ਜਿਹੀ ਕੋਠੜੀ ਦਾ ਬੂਹਾ ਪੀੜਿਆ ਹੋਇਆ ਹੈ। ਦਲਾਨ ਦੀ ਸਾਹਮਣੀ ਕੰਧ 'ਤੇ ਇੱਕ ਸੰਦੂਕ ਪਿਆ ਹੋਇਆ ਹੈ। ਲਾਗੇ ਹੀ ਇੱਕ ਟੰਗਣੇ ਉੱਤੇ ਕੁਝ ਕੱਪੜੇ ਲੱਤੇ ਲਮਕਦੇ ਹਨ। ਦਲਾਨ ਦੇ ਇੱਕ ਖੂੰਜੇ ਵੱਲ ਚੁੱਲ੍ਹਾ ਚੌਂਕਾ ਦਿਸਦਾ ਹੈ। ਹੁਣ ਬੇਟਾ ਉਹਨਾਂ ਨੇ ਦੱਸਿਆ ਕਿ ਪਰਦਾ ਉੱਠਣ ਦੇ ਪਹਿਲਾਂ ਇੱਕ ਵੱਡਾ ਕਮਰਾ ਹੈ, ਉਸ ਵਿੱਚ ਕੋਠੜੀ ਦਾ ਬੂਹਾ ਬੰਦ ਹੈ ਅਤੇ ਸਾਹਮਣੀ ਕੰਧ ਦੇ ਕੋਲ ਇੱਕ ਸੰਦੂਕ ਪਿਆ ਹੋਇਆ ਹੈ। ਟੰਗਣੇ 'ਤੇ ਕੁਝ ਕੱਪੜੇ ਟੰਗੇ ਹੋਏ ਹਨ ਅਤੇ ਨੁੱਕਰੇ ਉਹਨਾਂ ਦਾ ਚੁੱਲ੍ਹਾ ਚੌਂਕਾ ਦਿਖਾਈ ਦੇ ਰਿਹਾ ਹੈ। ਇਹਦੇ ਲਾਗੇ ਹੀ ਇੱਕ ਨਿੱਕੀ ਜਿਹੀ ਮੰਜੀ ਡੱਠੀ ਪਈ ਹੈ। ਕੋਰਾਂ ਜਿਹੜੀ ਉਹ ਉਮਰ ਕੋਈ 35-40 ਸਾਲ ਦੀ ਲੱਗਦੀ ਹੈ। ਕੋਰਾਂ ਬੇਟੇ ਜਿਹੜੀ ਹੁਸ਼ਿਆਰਚੰਦ ਦੀ ਪਤਨੀ ਹੈ ਉਸਦੀ ਉਮਰ ਕਿੰਨੀ ਹੈ? 35-40 ਸਾਲ। ਇੱਕ ਪੀੜ੍ਹੀ ਉੱਤੇ ਬੈਠੀ ਚਰਖਾ ਕੱਤ ਰਹੀ ਹੈ। ਉਹਦੇ ਨਾਲ ਇੱਕ ਬੁੱਢੀ ਜਨਾਨੀ ਬੈਠੀ ਗੱਲਾਂ ਪਈ ਕਰਦੀ ਹੈ ਮੇਲੋ, ਪਰ ਇਹ ਇੱਕ ਪੀੜ੍ਹੀ ਉੱਤੇ ਬੈਠੀ ਫੁਲਕਾਰੀ ਕੱਢ ਰਹੀ ਹੈ ਅਤੇ ਲਾਜੋ ਮੰਜੀ ਉੱਤੇ ਬੈਠੀ ਗੁੱਡੀਆਂ ਨਾਲ ਖੇਡ ਰਹੀ ਹੈ। ਠੀਕ ਹੈ, ਕੋਰਾਂ ਚਰਖਾ ਕੱਤ ਰਹੀ ਹੈ, ਮੇਲੋ ਫੁਲਕਾਰੀ ਕੱਢ ਰਹੀ ਹੈ ਅਤੇ ਲਾਜੋ ਗੁੱਡੀਆਂ ਪਟੋਲਿਆਂ ਨਾਲ ਖੇਡ ਰਹੀ ਹੈ ਅਤੇ ਉਹਨਾਂ ਦੇ ਘਰ ਇੱਕ ਬੁੱਢੀ ਜਨਾਨੀ ਜੋ ਕਿ ਉਸਦੇ ਨਾਲ ਗੱਲਾਂ ਕਰ ਰਹੀ ਹੈ। ਕੋਰਾਂ ਬੇਬੇ ਸੱਚ ਇਹ ਕਿ ਭੈੜਾ ਰਿਵਾਜ ਪੈਂਦਾ ਜਾਂਦਾ ਹੈ, ਲੋਕ ਹੁਣ ਕੁੜੀਆਂ ਨੂੰ ਵੱਡਾ ਵੱਡਾ ਕਰਕੇ ਵਿਆਹੁੰਦੇ ਨੇ। ਇਹ ਵੇਖਾਂ ਹੁਣ ਕਰਮੋ ਨੇ ਧੀ ਵਿਆਹੀ ਤਾਂ 18 ਵਰ੍ਹਿਆਂ ਦੀ ਕਰਕੇ, ਅਤੇ ਜੇ ਹੁਣ ਭਾਗਾਂ ਵਿੱਚ ਆਪਣੀ ਕੁੜੀ ਦੀ ਕੁੜਮਾਈ ਹੈ ਤਾਂ
ਕੋਠੇ ਜਿੱਡੀ ਕਰਕੇ। ਹੁਣ ਕੋਰਾਂ ਅਤੇ ਬੁੱਢੀ ਔਰਤ ਆਪਸ ਵਿੱਚ ਪਿੰਡ ਦੇ ਕੁਝ ਲੋਕਾਂ ਦੀਆਂ ਗੱਲਾਂ ਬਾਤਾਂ ਕਰ ਰਹੀਆਂ ਹਨ ਕਿ ਕਿਹੋ ਜਿਹਾ ਭੈੜਾ ਰਿਵਾਜ ਆ ਗਿਆ ਹੈ ਕਿ ਲੋਕ ਆਪਣੀ ਕੁੜੀਆਂ ਨੂੰ ਵੱਡਾ ਕਰਕੇ ਵਿਆਹੁੰਦੇ ਹਨ, ਕਿਉਂਕਿ ਪੁਰਾਣੇ ਸਮੇਂ ਵਿੱਚ ਲੋਕ ਆਪਣੀ ਧੀਆਂ ਨੂੰ ਛੋਟੀ ਉਮਰੇ ਹੀ ਵਿਆਹ ਦਿੰਦੇ ਸਨ। ਠੀਕ ਹੈ, ਬੁੱਢੀ ਬੁੱਢੀਆਂ ਦਾ ਕੋਈ ਦੋਸ਼ ਨਹੀਂ, ਇਹ ਤਾਂ ਸਾਰਾ ਕੀੜਾ ਮਰਦਾਂ ਦੇ ਸਿਰ ਵਿੱਚ ਹੈ। ਹੁਣ ਬੁੱਢੀ ਔਰਤ ਕੋਰਾਂ ਦਾ ਜਵਾਬ ਦਿੰਦੀ ਹੈ ਕਿ ਇਹਦੇ ਵਿੱਚ ਬੁੱਢੀਆਂ ਦਾ ਕੋਈ ਦੋਸ਼ ਨਹੀਂ ਹੈ, ਕੋਈ ਕਸੂਰ ਨਹੀਂ ਹੈ, ਇਹ ਸਭ ਮਰਦ ਪ੍ਰਧਾਨ ਸਮਾਜ ਕਰਕੇ ਹੀ ਹੈ। ਹੁਣ ਬੇਟਾ ਅਸੀਂ ਪੰਨਾ ਨੰਬਰ 5 ਦੀ ਰੀਡਿੰਗ ਕੀਤੀ ਹੈ ਅਤੇ ਤੁਹਾਡੇ ਨਾਲ ਸਾਰ ਵੀ ਡਿਸਕਸ ਕੀਤਾ ਹੈ। ਹੁਣ ਤੁਸੀਂ ਆਪਣੀ ਪੁਸਤਕ ਬੇਟਾ ਕਾਵਿ ਕਥਾ ਸਵੇਰਨਾ ਦੇ ਪੰਨਾ ਨੰਬਰ 135 'ਤੇ ਇਸ ਸਾਰ ਨੂੰ ਸਮਝਣ ਵਿੱਚ ਮਦਦ ਲੈ ਸਕਦੇ ਹੋ ਅਤੇ ਨੈਕਸਟ ਕਲਾਸ ਤੋਂ ਪਹਿਲਾਂ ਤੁਸੀਂ ਇਸ ਸਾਰ ਨੂੰ ਅਤੇ ਪੰਨਾ ਨੰਬਰ 5 ਦੀ ਰੀਡਿੰਗ ਨੂੰ ਦੁਬਾਰਾ ਰਿਵਾਈਜ਼ ਕਰਨਾ ਹੈ। ਟਿਲ ਦੈਮ ਗੁੱਡ ਬਾਏ।